ਕਿਵੇਂ ਬੋਲੇ ਨੂੰ ਸੁਭਾਵ ਦੇ ਪਾਠ ਪਾਠ ਕੋਈ ਵੀ ਹੋਵੇ, ਸਿਆਸੀ ਹੋਵੇ, ਧਾਰਮਿਕ ਹੋਵੇ, ਬਿਲਕੁਲ ਅਸੰਬੰਧ ਹੈ ਕਿ ਇਹ ਬਿਲਕੁਲ ਅਸੰਬੰਧ ਹੈ। ਇੱਕ ਵਾਰ ਰਾਜਨੀਤਿਕ ਤੋਂ ਉਸਦਾ ਚਲੇ ਜਾਵੇ, ਉਸਦੀ ਸਿਹਤ ਵੀ ਵਿਦਾ ਹੋਣ ਲੱਗਦੀ ਹੈ। ਅਜੀਬ ਜਦ ਉਸ ਸਭਾ ਵਿਚ ਸੀ ਤਾਂ ਇੰਨੀਆਂ ਸਾਰੀਆਂ ਚਿੰਤਾਵਾਂ ਅਤੇ ਤਣਾਅ ਦੇ ਬੋਝ ਨਾਲ ਦੱਬਿਆ ਹੋਇਆ ਰਾਜਨੀਤਿਕ ਕਦੇ ਤਕਲੀਫ ਵਿਚ ਪੈਂਦਾ ਹੈ ਜਦ ਉਸਦੀ ਸਤਾ ਚਲੀ ਜਾਂਦੀ ਹੈ। ਝੂਠੇ ਮਤੇ ਪਾਸ ਕਰ ਲੈਂਦੇ ਹਨ, ਕਤਲ ਕਰਦੇ ਹਨ, ਕਰਾਉਂਦੇ ਹਨ ਇਹ ਨੇਤਾ, ਸਤਿਗੁਰੂ ਉਹਨਾਂ ਤੋਂ ਸਾਨੂੰ ਜੁਗਾੜ ਰਹੇ ਹਨ। ਅਬਰ ਸਾਹਿਬ ਤੋਂ ਸ਼ਾਗਤ ਬੱਚਿਆਂ ਦੱਸਣਾ, ਹਰ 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 ਨਾਲ ਜਪ ਸਰਸਣਾ, ਸਤਿਗੁਰੂ ਬ੍ਰਹਮਣ ਦੇ ਅਸਲ ਗਿਆਨ ਦੀ ਸੋਝੀ ਕਰਵਾ ਰਹੇ ਹਨ। ਜੇ ਜੀਵਨ ਦੇ ਸੱਚ ਨੂੰ ਸਮਝਿਆ, ਫੈਲੀ ਹੋਈ ਦਿੱਖ ਦਾ ਮਤਲਬ ਨਾ ਸਮਝਿਆ, ਸਿਰਫ ਰਾਮ ਨਾਮ ਕਰਨ ਤੱਕ ਰਹੇਗਾ ਤਾਂ ਸਭ ਬੇਫਜ਼ੂਲ ਹੈ। ਕਿ ਅਨੇਕਾਂ ਵਿਖਿਆਨ ਤੇ ਕਥਾਵਾਂ ਕੀਤੀਆਂ ਗਈਆਂ ਹਨ ਜੋ ਪੁਰਾਣਾ ਤੇ ਵੇਦਾਂ ਵਿਚ ਵਿਧੀ ਪੂਰਵਕ ਚੌਥੀ ਅੱਖਰੀ ਸੰਸਕ੍ਰਿਤ ਬੋਲੀ ਵਿਚ ਵਿਆਸ ਰਿਸ਼ੀ ਨੇ ਪਰਮਾਰਥ ਦੇ ਮਨੋਰਥ ਨਾਲ ਲਿਖੇ ਹਨ। ਸਤਿਗੁਰ ਕਹਿੰਦੇ ਮੇਰੀ ਗੱਲ ਯਾਦ ਰੱਖਣਾ ਕਿ ਇਹ ਸਭ ਵਿਖਿਆਨ ਵੈਦਿਕ ਤੇ ਪੁਰਾਣਿਕ ਥਾਵਾਂ ਰਾਮ ਨਾਮ ਦੇ ਪੁਰਾਣਿਕ ਥਾਵਾਂ ਰਾਮ ਨਾਮ ਦੇ ਬਰਾਬਰ ਕਿਧਰੇ ਵੀ ਨਹੀਂ ਪੁੱਜ ਸਕਦੀਆਂ। ਉੱਥੇ ਗੱਲ ਹੋ ਰਿਹਾ, ਇੱਥੇ ਗੱਲ ਹੋ ਰਿਹਾ। ਨਾਨਾ ਖਿਆਨ ਪੁਰਾਣ ਵੇਦ ਵਿਚ ਚੌਥੀ ਅੱਖਰ ਮਾਹੇ ਸਤਿਗੁਰੂ ਸੋਝੀ ਕਰਵਾਉਂਦੇ ਹਨ ਕਿ ਪ੍ਰਮਾਤਮਾ ਵੀ ਤੁਹਾਨੂੰ ਉਹ ਨਹੀਂ ਦੇ ਸਕਦਾ ਜਿਸ ਨੂੰ ਤੁਸੀਂ ਲੈਣ ਲਈ ਤਿਆਰ ਹੀ ਨਹੀਂ ਹੁੰਦੇ ਹੋ। ਤੁਸੀਂ ਜੇਕਰ ਦੁੱਖ ਲਈ ਤਿਆਰ ਹੋ ਦੁੱਖ, ਤੁਸੀਂ ਜੇਕਰ ਸੁੱਖ ਲਈ ਤਿਆਰ ਹੋ ਤਾਂ ਸਵਾਰਕ ਸੁੱਖ ਤੁਹਾਨੂੰ ਉਹੀ ਮਿਲਦਾ ਹੈ ਜੋ ਤੁਹਾਡੀ ਤਿਆਰੀ ਹੈ। ਮਿਲਦਾ ਉਸਦੀ ਮਿਹਰ ਨਾਲ ਹੈ, ਪਾਉਂਦੇ ਤੁਸੀਂ ਆਪਣੀ ਤਿਆਰੀ ਨਾਲ ਹੋ। ਉਹ ਸਦਾ ਹੀ ਵਾਧਾ ਹੈ, ਵਾਧਾ ਰਹਿੰਦਾ ਹੈ ਅੰਮ੍ਰਿਤਵਾਨ। ਭਾਵੇਂ ਤੁਸੀਂ ਤਦ ਹੀ ਹੋ ਜਦ ਤੁਸੀਂ ਤਿਆਰ ਹੁੰਦੇ ਹੋ। ਉਨਮੁਖ ਹੁੰਦੇ ਹੋ, ਮਨਮੁਖ ਨਹੀਂ ਕਰ ਪਾਉਂਦੇ। ਸੁਖ ਸਾਗਰ ਸੁਪਰ ਚਿੰਤਾ ਮਨ ਕਾਮ ਧਿਆਨ ਜਾਗੇ ਰਹੀ। ਸਾਗਰ ਦਾ ਅਗਰ ਪਾਣੀ ਹੈ ਕਿੰਨਾ ਗਹਿਰਾ ਹੋ ਸਕਦਾ ਹੈ? ਵਿਚਾਰਾ ਮਨੁੱਖ ਹੈ ਚੇਤਨਤਾ, ਚੇਤਨਤਾ ਦਾ ਸਾਗਰ ਹੈ ਉਹ ਕਿੰਨਾ ਗਹਿਰਾ ਹੋ ਸਕਦਾ ਹੈ? ਅਕਲ ਗਹਿਰਾਈ ਉੱਤੇ, ਅਕਲ ਗਹਿਰਾਈ ਹੈ ਉੱਥੇ ਚੇਤਨਤਾ ਦੀ, ਉਸ ਤੱਕ ਪਹੁੰਚਣਾ ਹੈ। ਇਹਨਾਂ ਤੋਂ ਵੀ ਵੱਧ ਗਹਿਰੀ ਹੈ ਜਗ੍ਹਾ ਸਾਡੇ ਅੰਦਰ, ਗਹਿਰੇ ਗਹਿਰੇ ਉਤਰੇ ਉਤਰੇ ਜਾਣਾ ਹੈ ਸਾਗਰ ਦੀ ਤਰਫ, ਅਤੇ ਉੱਥੇ ਤੱਕ ਸਭ ਨੇ ਪਹੁੰਚਣਾ ਹੈ। ਜਦ ਆਖਰੀ ਜਗ੍ਹਾ ਪਹੁੰਚ ਜਾਏਗਾ, ਤਤੀਰ ਦੀ ਤਰ੍ਹਾਂ ਉਸ ਜਗ੍ਹਾ ਨੂੰ ਛੇਕ ਕਰ ਦੇਵੇਗਾ ਜਿੱਥੇ ਰਾਜ ਛੁਪਿਆ ਹੈ, ਜਿੱਥੇ ਰਾਜ ਲੁਕਿਆ ਹੈ, ਤੇ ਉਹ ਰਾਜ ਮੁਕਣਾ ਸ਼ੁਰੂ ਹੋ ਜਾਏਗਾ। ਉਸ ਦੀ ਤਰਫ ਚਾਰ ਪਦਾਰਥ ਅਸਤ ਮਹਾਸ਼ਦ ਨਵਨਿਤ ਕਤਲ ਤਾ ਕੇ ਰਹੇ, ਨਵਨਿਤ ਕਤਲ ਤਾ ਕੇ ਰਹੇ। ਮਹਲਾ ਪਹਿਲਾ ਜੀ ਆਪਣੇ ਸਤਿਗੁਰ ਦੀ ਸੁਰਜੀ ਕਰਵਾਉਂਦੇ ਨੇ ਕਿ ਮੇਰੇ ਸਤਿਗੁਰ ਦੇ ਵਾਸਤੇ ਹੱਥ ਵਿਚ ਚਾਰ ਪਦਾਰਥ ਨੇ, ਤੁਸੀਂ ਵੀ ਜਾਣ ਲਵੋ ਕਿਵੇਂ। ਸਤਿਗੁਰ ਕੇ ਵਕਤ ਚਾਰ ਪਦਾਰਥ, ਤਿੰਨ ਸਮਾਜ ਏਕ ਕਿਰਤਾਰਥ, ਸਤਿਗੁਰ ਦੀ ਹੈ ਮੁਕਤ ਧਿਆਨਾ, ਹਰ ਪਦ ਚੀਨ ਪਏ ਪ੍ਰਧਾਨਾ, ਤਨ ਮਨ ਸੀਤਲ ਗੁਰ ਬੂਝ ਬਜਾਈ, ਰਬ ਨਵਾਜੇ ਕਿਨ ਕੀਮਤ ਪਾਈ। ਉਹ ਨਾਨਕ ਗੁਰ ਬੂਝ ਬਜਾਈ, ਨਾਮ ਬਿਨਾਂ ਗਤ ਕਿਨੇ ਨਾ ਪਾਈ, ਏਕੋ ਰਬ ਰਿਹਾ ਸਰਠਾਈ, ਅਵਣਾ ਬੀਜੇ ਕਿਸ ਪੂਲ ਚੁਰਾਈ। ਐਸੇ ਸਤਿਗੁਰ ਦੀ ਅੰਮ੍ਰਿਤ ਬਾਣੀ ਨਾਮ ਜਿਸ ਰਾਹੀਂ ਸੰਜੀਵ ਝੂਠ ਦੇ ਪ੍ਰਾੜ ਵਿਚ ਭੁੱਲੇ ਹੋਏ ਨੂੰ ਸਤਿਗੁਰ ਸੱਚ ਦਾ ਮਾਰਗ ਵਿਖਾਉਂਦਾ ਹੈ। ਕਿਵੇਂ ਵਰਗਾ ਦਮ ਨਾ ਬਿਨਾਂ ਇੱਕ ਆਪੇ ਨਿਰਮਲ ਗੁਰੂ ਕੀ ਬਾਣੀ, ਆਪੇ ਸੁਰਤਾ ਸੱਚ ਵਿਚਾਰੇ, ਆਪੇ ਬੂਝੇ ਪਦ ਨਿਰਵਾਣੀ। ਜਾਤ ਵਰਨ ਤੇ ਪੈ ਅਤੀਤਾ ਮਮਤਾ ਮੋਹ ਚੁਕਾਇਆ, ਨਾਮ ਰਥੇ ਤੀਰ ਸੇ ਨਿਰਮਲ ਦੁਖ ਹਮੇ ਮੈਲ ਚੁਕਾਇਆ, ਨਾਨਕ ਤਿੰਨ ਕੇ ਚਰਨ ਪਖਾਲੇ ਜਿਨ ਗੁਰਮੁਖ ਸਾਚਾ ਪਾਇਆ। ਇਹ ਸਤਿਗੁਰ ਅਤੇ ਸਾਧਕ ਦਾ ਨਾਤਾ ਹੈ, ਸਤਿਗੁਰੂ ਅਤੇ ਸਿੱਖ ਦਾ ਨਾਤਾ ਹੈ। ਇਸ ਸਤਿਗੁਰ ਦੇ ਪਾਸ ਚਾਰ ਪਦਾਰਥਾਂ ਦੀ ਸੋਝੀ ਹੈ, ਇਸ ਨੂੰ ਬ੍ਰਹਮ ਵਿਚਾਰ ਕਿਹਾ ਗਿਆ ਹੈ। ਸਤਿਗੁਰ ਕਬੀਰ ਦਾ ਫਰਮਾਨ ਹੈ, ਲੋਕ ਜਾਣੇ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ ਸਭ ਮਿਲੇ ਸਿੱਧ ਪਾਈਏ, ਕਿ ਇਹ ਜੋ ਕੇ ਭੋਗ ਦੋ ਮਿਲ ਕਾਰਜ ਉਪਜੇ, ਰਾਮ ਨਾਮ ਸੰਜੋਗ। ਅੱਜ ਤਾਈ ਕਿਸੇ ਵੀ ਹਿਸਟਰੀ ਬੁੱਕ ਚ ਕਿਸੇ ਵੀ ਗ੍ਰੰਥ ਵਿਚ ਇਹ ਗੱਲ ਨਹੀਂ ਆਈ ਕਿ ਕੋਈ ਆਪਣੇ ਆਪ ਤੋਂ ਚੰਗਾ ਹੋ ਗਿਆ ਹੋਵੇ। ਅੰਨੇ ਨੂੰ ਕਿਵੇਂ ਪਤਾ ਲੱਗੇ ਕਿ ਉਸਦੇ ਅੱਗੇ ਦੀਪਕ ਬੁੱਝ ਗਿਆ ਹੈ? ਇਸ ਗੱਲ ਤੋਂ ਪਤਾ ਲੱਗੇਗਾ ਕਿ ਟੱਕਰ ਹੋ ਗਈ ਹੈ।
इस गल तो पता लगेगा कि टक्कर हो गई है। टक्कर इस गल का सबूत है कि दीपक बुझ गया है। असि जिंदगी विच की कर रहे हैं, इसी तरह साडे सारे दी एक दूजे नाल टक्कर हो रही है। प्रेम कर रहे हैं या क्रोध कर रहे हैं, क्रोध नाल प्रेम हो गया, एक दूसरे नूं दे रहे हैं या खो रहे हैं। अपनी जिंदगी नूं देख लेना, अपनी जिंदगी नूं देख लेना, जे ओ लागे तागे टक्कर पैदा करती हुए, क्रोध पैदा करती हुए, हिंसा पैदा करती हुए, तो समझ लेना दीपक बुझ गया है। इस तो बिना दुखदाई खबर होर की हो सकती है। इस तरह है जिसमें परमात्मा मर गया है, कि आदमी एक मुर्दे की तरह जी रहा है, सब बुझिया बुझिया नजर आ रहा है। दो चोरा ने एक जायदाद से अख रखी हुई है। राजनीतिक धर्म दलाल दीपक दोहां ले बुझ गया है। टक्कर हो रही है, सट आवाम दे इतवार से पै रही है। अज भी असल दीपक बुझिया नजर आ रहा है। हर पास से टक्कर, हर पास से हर एक की टक्कर हो रही है। सतगुरु नु बगैर पालिया प्रकाश नहीं होगा ज्ञान का, टक्कर होंगी रहेगी। इसलिए सतगुरु का उपदेश हमेशा ध्यान योग रहे। सुरजी करवाने साथ सतगुरु बख्शिश कर रहे हैं कि उपाध रहित हो जाओ। दुखा कलेसा क्रोध इन्हां दे साथी उपद्रा तो आजाद हो जाओ। हो गया आजाद तो साडे, हो गए आजाद तो बड़े भार, फिर अटुट लेव लगी तो सहज विच चले गए। कि मैं सतगुरु सुरजी करवाने सहज समाध उपाध रहित होए, बड़े भाग लेव लागी, तेहरा वदास उदास दास मत जन्म मरण कर पागी। इसलिए महला पहला जी नानक देव जी बख्शिश करते हैं कि सतगुरु पूरा मिले तो ज्ञान का प्रकाश आवाश होता है। इसे याद रहे, अपने सतगुरु प्रथाए सुजी कमाते हैं, अपने आप सतगुरु नहीं आख रहे। किवें सतगुरु मिले तो पूरा पाईए प्रेम पदार्थ पाई दा, प्रेम पदार्थ लहे अमोल है, अब ही ना काट से पूरा तोला है, सच्चे का व्यापारी होवे, सचो सौदा पाईगा, सच्चा सौदा विरला को पावे, पूरा सतगुरु मिले मलाए। पूरे सतगुरु भी अपने भी सूची गवाउंदे ने महला पहला जी। पहला वांग इन्हां नूं अजे नहीं रहा है, उन्हां नूं प्रेरणा है। कीमती सलाह दिती गई है कि तोती उजल तिलक गल माला, अंतर क्रोध पड़े नटकाला, नाम विसार माया मद पिया, बिन गुर भक्त नहीं सुखतिया, कुकर स्वान गद्रव मंजारा, पशु मलेश नीच नाला, गुरते मुंह फेरे तिन जोन पवैये, बंधन बांधिया आइये जाइये, गुर सेवा ते लहर पदार्थ, फिर दे नाम सदा करतार्थ, सच्ची दरगाह पूछना होए, माने हुक्म सीधे दर्श होए, सतगुण मिले तो तिसको जाने, रहे जाय हुक्म पछाने, प्रभु नाम तो खुंज के मनुख अनेक किस्म दे गीत राग ते ताल अर्थ मन विच प्रचंदा है। पर इस सब झूठे उदम हन, क्योंकि नाम तो बिना जीव तिना गुणा दे असर हेठ जमदा माता रहिंदा है, प्रभु तो बिछड़ा रहिंदा है। इन्हां गीतां रागां दी सहायता नाल जीव दी होर झाक ते भेड़ी मत दूर हुंदी नहीं, आत्मक रोग नहीं जांदा। इस दूजी झाक तों दुर्मत तों आत्मक रोग तों अमनुख साक्षी पांदा है, जो सतगुरु दे सन्मुख हो के परमात्मा दे गुण गाउंदा है। ये सारे रोगां दा दारू है। जिहड़े मनुख कीती धोती पहनदे हन, मत्थे ते तिलक लांदे हन, गल विच माला पाउंदे हन, वेद आदकां दे मंत्र पढ़दे हन, पर उन्हां दे अंदर क्रोध प्रबल है, उन्हां दा उद्यम इउं है जिवें किसे नाटककार विच नाट विद्या दी सिखलाई करा रहे हन। जो झूठ दा वर्ग फैलांदे ने उन्हां दी गल महला पहला जी समझा रहे हन। सतगुरु तों बिना प्रभु दी भगती हो नहीं सकदी, ते भगती तों बिना आत्मक आनंद नहीं मिलदा। इह नानक ही फरमांदे हन। सचखंड अकाल